میں شام دی ملکہ دی بارگاہ پڑھن دعا پہ منگدا رسول دی دی تو شام بلاوے سارے اٹھی پو سنا سن یار اگر کوئی ناراضگی ہے تو ہی دے پیونال اگر کوئی شکو ہے تو دے براوانا تے تسادے علاقے دی دی ہے محمد دے کلمہ پر سارے اٹھو ان عزت بچاؤ اے کام ذرا مسلمان اے کلمہ پڑھنے والا کوئی تو شرم لایا پورا اور میرے ساتھ رکھو چودہ سو اٹالی میر دی منظر اکبر دا قاتل ہستا گیا زینب چوک چھتری چارا چار موڑ تے آ دی گئی میں نو چادر دیا جن کل میں پڑھ دیا سال ہو گئے حسین دی نوکری کوئی حسرت باقی نہیں جتنی زندگی ہے تو حسرت رہ گئی ہے آپ ہی رو تو سہی ہو کہ نہ لوگوں پتہ لگے نہ دنیا تو وکھرا نقصان ہو میں شاگرد ملتان پہ پڑھدا پوری زندگی شبیر دے ذکر چریا کر نہیں کی کوئی روشنی کی مرضی نہ روشنی کی مرضی میں یہ جملہ پڑھا ایک بزرگ سید اٹھ سید آزاد جعفر تیار منگن والی کڑیا منائی Amen.
ਮਾਜਨ ਮੈਂ ਤੇਰੀ ਚੰਦਰ ਦਲਾ ਮਿਲਾ ਚਾਦਰਾ ਮੈਨੂੰ ਡੇ ਮਨਜ਼ੂਰੀ ਦੇ ਟਾਈਮ ਮੇਰਾ ਠੋਏ ਵਾ ਮਾਦਾ ਜਦ ਮੇਰੇ ਦਾਦੇ ਦੇ ਗਮ ਵਿੱਚ ਹੰਝੂ ਬਸ ਦੁਨੀਆ ਦੇ ਪਿਆਲ ਛੋੜ ਕਰ ਔਖੀ ਦੁਆ ਮੰਗੀ ਜਦ ਤੇਰੇ ਵੇਲਾ ਨਿਲ ਪਰਦੇ ਚ ਬਤੂਲ ਦੇ ਵੇਲਾ ਤੇ ਰੋ ਰੋ ਕੇ ਆਦੀ ਹੁਸੈਨ ਆਵੇ ਤੈਨੂੰ ਕਈ ਦਾਦਾ ਨਹੀਂ ਦਿੱਤਾ ਤੇਰੀਆਂ ਭੈਣਾਂ ਨੂੰ ਉਜੜਦਿਆ ਕਈ ਨਹੀਂ ਦਿੱਤਾ ਮਾਦਨ ਚਾਦਰ ਮੈਨੂੰ ਡੇ ਮੈਂ ਤੇਰੀ ਜੰਨਤ ਦਾ ਮੇਰਾ ਕਿਹੜਾ ਬੰਦਾ ਹੈ ਜਿਹੜਾ ਬਰਦਾਸ਼ਤ ਕਰੇ ਸੀ ਚਾਦਰ ਕਰੇ ਨਵਦੇ ਬਦੇ ਅੱਥਰ ਜਿਹੜੇ ਸੈਦ ਮੈਨੂੰ ਬਾਤ ਜਿਹੜੀਆਂ ਮੇਰੀਆਂ ਮੁਰਸ਼ਦਾਂ ਦੀਆਂ ਬੈਠੀ ਮੇਰਾ ਅੱਲਾ ਸੈਦਾਂ ਦੀ ਇੱਜ਼ਤ ਮੈਂ ਪੂਰਾ ਦੁਸ਼ਮਣ ਲਮਨ ਅੱਲਾ ਉਹਨਾਂ ਲੋਕਾਂ ਨੂੰ ਬਰਬਾਦ ਕਰ ਜਿਹੜੇ ਬਤੂਲ ਦੀ ਔਲਾਦ ਦੀ ਇੱਜ਼ਤ ਨਹੀਂ ਕਰੇ ਤੇ ਹਜ਼ਾਰਾਂ ਦਾ ਮਜਮਾ ਹੱਥ ਬਣ ਗਿਆ ਦਾ ਜਿੱਥੇ ਕੋਈ ਸੈਯਦ ਮਿਲੀ ਉਹਦੀ ਇੱਜ਼ਤ ਕਰੇ ਬੱਤੀ ਹੱਥ ਨਾਲ ਚਾਦਰਾਂ ਕਰਨ ਦਾ ਬੰਦਾ ਅਜਾ ਚਾਦਰਾਂ ਕਰਨ ਆਇਲ ਬੈਠੀਆਂ ਆਇਆ ਸ਼ਿਮਰ ਦੀ ਨਜ਼ਰ ਪਈ ਮੇਰੇ ਮਾਂ ਨੂੰ ਜਿਲਕਿਆ ਦੇ ਕਹਿੰਦੇ ਕੋਲ ਪੁੱਛ ਗਈ ਮਿਲ ਜੁ ਗਈਆਂ ਮੇਰੀਆਂ ਫੁੱਫੀਆਂ ਦਾ ਪਰਦਾ ਆਦੇ ਜੇ ਜ਼ਿੰਦਗੀ ਚਾਲੇ ਚਾਦਰਾਂ ਲਾ ਹਾਰ ਸੈਯਦਾ ਦੇ ਮੈਨੂੰ ਮਰਨਾ ਕਬੂਲ ਮੈਂ ਚਾਦਰਾਂ ਨਾ ਲੈਂਦਾ ਆਦੇ ਜੇ ਚਾਦਰਾਂ ਨਹੀਂ ਲੈਂਦਾ ਵੱਧ ਕੰਡ ਤੂੰ ਝੋਲਾ ਚਾ ਸੈਯਦਾ ਦਿਲ ਬਾਕਿਰ ਗੁਰਾ ਮੇਰੀ ਕੰਡ ਤੂੰ ਝੋਲਾ ਚਾ ਇਸ ਪਹਿਲੇ ਰੱਤੇ ਜਾ ਤਾਲੀਆਂ ਨਾ ਮਾਰੇ ਸੱਜਾਦ ਮੂੰਹ ਦੇ ਬਾਹਰ ਜ਼ਮੀਨ ਤੇ ਜੰਗਲੇ ਜਿਵੇਂ ਚੌਂ ਸਾਲਾਂ ਦੀ ਬਤੂਲ ਖੜੀ ਆਈ ਨਿੱਕੀ ਜਿਹੀ ਚਾਦਰ ਲਾਈ ਹੱਥ ਜੋੜ ਕੇ ਆਦੀ ਅੰਮਾ ਜ਼ੈਨਬ ਤੂੰ ਡੇ ਨਾ ਦੇ ਤੇਰੀ ਮਰਜ਼ੀ ਮੇਰਾ ਇੱਕੋ ਬੱਚਿਆ ਮੇਰੇ ਪੀਰ ਦਾ ਕੁਰਾਨ ਸੁਣਿਆ ਸਲਾਮ ਕਰਕੇ ਆਦੀ ਉਹ ਕਹਿਦੀ ਮੇਰਾ ਸਲਾਮ ਹੋਵੀ ਜਵਾਬ ਆਏ ਭੇਣ ਸਫੀਆ ਮੇਰਾ ਹੀ ਸਲਾਮ ਹੋਵੀ ਰੋ ਕੇ ਆਦੀ ਡਾੜੀ ਚਿੱਟੀ ਆਈ ਰਾਤ ਪਈ ਵਾਂਦੀ ਮੇਰੇ ਨਾਂ ਤੂੰ ਕਿਵੇਂ ਵਾਕਫ ਦੂਜੀ ਵਾਰ ਸਲਾਮ ਕਰਕੇ ਆਦੀ ਕਹਿਦੀ ਮੇਰਾ ਸਲਾਮ ਜਵਾਬ ਆਏ ਭੇਣ ਸਫੀਆ ਮੇਰਾ ਹੀ ਸਲਾਮ ਇਮਾਮ ਦੀ ਡਾੜੀ ਤਲੇ ਹੱਥ ਰੱਖਿਆ ਦੀਸ਼ਾ ਰੁੱਚਾ ਕਰ ਮੈਂ ਸੁਝਾੜਾ ਤੂੰ ਕੌਣ ਹੈ ਜਿਵੇਂ ਜਿਵੇਂ ਬਿਮਾਰ ਦਾ ਦਰ ਬੁਲੰਦ ਲਵੇ ਦੇ ਬਾਕਰ ਦੀ ਆਵਾਜ਼ ਆਉਂਦੀ ਹੈ ਕਦ ਸਿੱਧਾ ਨਾ ਕਰ ਉਹ ਬਾਬਾ ਤੂੰ ਆਪਣੇ ਜ਼ਮਾਨੇ ਦਾ ਅਲੀ ਕਹਿੰਦੀ ਮੇਰਾ ਸਲਾਮ ਹੋਵੇ ਜਵਾਬ ਆਏ ਭੇਣ ਸਫੀਆ ਮੇਰਾ ਹੀ ਸਲਾਮ ਹੋਵੇ ਦੀਵਾਰ ਤੇ ਟੱਕਰ ਮਾਰ ਕੇ ਆਦੀ ਮੈਂ ਤਾਂ ਸਫੀਆ ਇਨਸ਼ਾਅੱਲਾ ਤੂੰ ਸਜਾਦ ਨਾ ਹੋ ਸਿੱਧਾ ਦੀ ਉਜੜਦੀ ਪਈ ਹੈ ਇਹੋ ਪਿਰਾਵਾ ਹੋਇਆ ਸਜਾਦ ਜੇ ਆਦੀ ਇਹੋ ਸਜਾਦ ਰੋ ਕੇ ਆਦੀ ਹੈ ਸਜਾਦ ਜੇ ਤੂੰ ਸਜਾ ਉਹਦੇ ਤਾਂ ਬਾਬਾ ਕਿੱਥੇ ਇਮਾਮ ਫਰਮਾਉਂਦੇ ਨਾ ਲੋਏ ਲੋਕੇ ਨੇ ਦਾ ਤੇ ਕੁਰਾਨ ਪਿਆ ਪੜਦੇ ਮੇਰਾ ਜਿਗਰ ਫਟ ਗਿਆ ਮੇਰੀ ਮਾਂ ਦਾ ਇਹਨਾਂ ਬਾਜ਼ਾਰ ਚਾਹ ਸਫੀਆ ਦੀ ਜੇ ਤੂੰ ਸਜਾ ਦੇ
ਜਿਹੜੀ ਤੁਰ ਨਹੀਂ ਸਕਦੀ ਇਹੋ ਦਾ ਇਹਨਾਂ ਵਿੱਚ ਰੋਕਿਆਂ ਦੀ ਜੇ ਇਜਾਜ਼ਤ ਦੇਵੇ ਤੇ ਮੇਰਾ ਇੱਕੋ ਸਵਾਲ ਇਮਾਮਾ ਦਿਲ ਸੋਚ ਕੇ ਸਵਾਲ ਕਰੇ ਬੀਬੀ ਜ਼ੈਨਬ ਦੇ ਕਦਮਾਂ ਤੇ ਮੱਥਾ ਮਾਰ ਕੇ ਸਫੀਆ ਰੋਕਿਆ ਦੀ ਓ ਕਿਨ ਕੀ ਆਈ ਜੈ ਕੁੰਗਲੀਆਂ ਨਾ